ਤਾੜੀ ਦਾ ਗਦਰ ਪਿਆ ਜਿਹੜੀ ਉਹ ਲੋਕ ਸਨ ਸਾਰੇ ਇਸੇ ਟ੍ਰੈਕ ਤੋਂ ਪਹਿਲੇ ਇੱਥੇ ਆਏ ਆ ਠੀਕ ਹੈ ਜੀ ਇੱਥੇ ਫਿਰ ਜਿਹੜਾ ਨਾ ਰਾਵਲਪਿੰਡੀ ਤੋਂ ਲਾਹੌਰ ਤੋਂ ਫਿਰ ਵਾਗਾ ਮੂਰਤੀਆਂ ਜਿਹੜੀਆਂ ਨੇ ਉਹ ਬਣੀਆਂ ਹੋਈਆਂ ਨੇ ਦੋਵਾਂ ਭਰਾਵਾਂ ਦੀਆਂ ਤੇ ਉਹਨਾਂ ਨੇ ਲੰਗਰ ਛਕਾਉਣ ਵਾਸਤੇ ਫਿਰ ਅੱਗੇ ਲੰਮੇ ਪੈ ਗਏ ਤੇ ਟ੍ਰੇਨ ਇੱਦਾਂ ਤਾਂ ਨਹੀਂ ਰੁਕਣੀ ਫਿਰ ਇੱਕ ਸ਼ਹੀਦੀ ਹੋਈ ਫਿਰ ਦੂਸਰੀ ਸ਼ਹੀਦੀ ਹੋਈ ਫਿਰ ਟ੍ਰੇਨ ਨੇ ਜਿਹੜਾ ਉੱਥੇ ਫਿਰ ਬ੍ਰੇਕ ਲਾਈ ਲੰਗਰ ਛਕਾਇਆ ਇਹ ਉਹ ਇਲਾਕਾ ਹੈ ਜਿੱਥੇ ਜੰਮ ਕੇ ਪੰਜਾਬੀ ਫੌਜਾਂ ਨੇ ਮੁਕਾਬਲੇ ਕੀਤੇ ਸਨ ਬ੍ਰਿਟਿਸ਼ ਸਰਕਾਰ ਦੇ ਦੁਨੀਆ ਦੀ ਸਭ ਤੋਂ ਵੱਡੀ ਗਿਣਤੀ ਪੰਜਾਬੀਆਂ ਦੀ ਪਾਕਿਸਤਾਨ ਦੇ ਵਿੱਚ ਹੈ ਜਿਨ੍ਹਾਂ ਦੇ ਟੋਟਲ 48 ਲਹਿਜੇ ਨੇ 48 ਡਾਇਲੈਕਟ ਨੇ ਜਿਨ੍ਹਾਂ ਨੂੰ 38 ਦੇ ਵੈਸੇ ਮੰਨਿਆ ਜਾਂਦਾ ਹੈ ਚਾਹੇ ਤੁਸੀਂ ਪੰਜਾਬੀ ਹੋ ਕਦੀ ਸੁਣੀ ਵੀ ਨਾ ਹੋਵੇ ਪੰਜਾਬੀ ਦੇ ਵਿੱਚ ਉਹ ਵੀ ਲਹਿਜੇ ਹੈਗੇ ਨੇ ਪਾਕਿਸਤਾਨ ਦੇ ਵਿੱਚ 36.5 ਜ਼ਿਲ੍ਹੇ ਨੇ ਉਹ 36 ਜ਼ਿਲ੍ਹਿਆਂ ਦੇ ਵਿੱਚ 38 ਡਾਇਲੈਕਟ ਬੋਲੇ ਜਾਂਦੇ ਨੇ ਸਾਡੀ ਜਿਹੜੀ ਆਬਾਦੀ ਹੈ ਪਾਕਿਸਤਾਨ ਦੀ ਉਹ 14 ਕਰੋੜ ਪੰਜਾਬੀਆਂ ਦੀ ਹੈ ਲੈਂਗੁਏਜ ਕਹਿੰਦੇ ਨੇ ਜੀ ਕੈਨੇਡਾ ਦੇ ਵਿੱਚ ਸੈਕਿੰਡ ਲਾਰਜੈਸਟ ਲੈਂਗੁਏਜ ਹੈ ਬਟ ਇਨ ਪਾਕਿਸਤਾਨ ਫਸਟ ਲਾਰਜੈਸਟ ਲੈਂਗੁਏਜ ਇਜ਼ ਆ ਪੰਜਾਬੀ ਬਹੁਤ ਸ਼ੁਕਰੀਆ ਮਿੰਟੂ ਭਾਅ ਜੀ ਵੈਲਕਮ ਅੱਜ ਕਿੰਨੇ ਹੋ ਗਏ ਮੇਰਾ ਖਿਆਲ ਹੈ ਕਿ 4 ਸਾਲ ਬਾਅਦ ਦੁਬਾਰਾ ਤੇ ਬਹੁਤ ਅੱਛਾ ਲੱਗਿਆ ਜੀ ਅਸਲਾਮ ਵਾਲੇਕੁਮ ਐਂਡ ਪਿਆਰ ਭਰੀ ਸਤਿ ਸ਼੍ਰੀ ਅਕਾਲ ਆਦਾਬ ਮੈਂ ਹਾਂ ਸ਼ਾਹਿਦ ਸ਼ਬੀਰ ਬਾਬਾ ਜੀ ਔਰ ਮਿੰਟੂ ਭਾਅ ਜੀ ਬਸ ਬੜੇ ਸ਼ੋਰਟ ਟਾਈਮ ਦੇ ਵਿੱਚ ਦੱਸਿਆ ਇਹਨਾਂ ਨੇ ਕਿਹਾ ਸੀ ਮੈਂ ਆਉਣਾ ਲੇਕਿਨ ਮੈਨੂੰ ਪ੍ਰੋਪਰ ਟਾਈਮ ਨਹੀਂ ਸੀ ਇਹਨਾਂ ਨੇ ਦੱਸਿਆ ਹੋਇਆ ਤੇ ਵੈਲਕਮ ਜੀ ਵੈਲਕਮ ਟੂ ਲੈਂਡ ਆਫ ਕਹਿ ਲਓ ਕਿ ਤੁਸੀਂ ਪਾਕ ਪਿਓਰ ਲੈਂਡ ਹੋਰ ਖਾਲਸਾ ਪਾਕ ਮੈਂ ਦੱਸਦਿਆਂ ਜੀ ਸਿਰਫ 1.5 ਘੰਟੇ ਦਾ ਨੋਟਿਸ ਦਿੱਤਾ ਬਾਬਾ ਜੀ ਨੂੰ ਤੇ ਧੰਨ ਭਾਗ ਬਾਬਾ ਜੀ 1.5 ਘੰਟੇ 'ਚ ਪਹੁੰਚੇ ਜੀ ਇੱਥੇ ਸੋ ਬਹੁਤ ਸ਼ੁਕਰਗੁਜ਼ਾਰਾਂ ਜੀ ਤੇ ਆਓ ਆਪਾਂ ਬੈਠ ਕੇ ਕਿਤੇ ਗੱਲਾਂ ਮਾਰੀਏ ਚਲੋ ਜੀ ਬਿਲਕੁਲ ਜੀ ਠੀਕ ਹੈ ਜੀ ਦੋਸਤੋ ਇਸ ਟਾਈਮ ਖੜੇ ਹਾਂ ਆਪਾਂ ਹਸਨ ਅਬਦਾਲ ਦੇ ਰੇਲਵੇ ਸਟੇਸ਼ਨ ਤੇ ਤੇ ਕਰਮਾ ਵਾਲੇ ਅਸੀਂ ਸਾਡੇ ਨਾਲ ਬਾਬਾ ਸ਼ਬੀਰ ਜੀ ਜੁੜ ਚੁੱਕੇ ਹਾਂ ਤੇ ਅਸੀਂ ਉਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਉਹਨਾਂ ਦਾ ਲਾਹਾ ਲੈਣਾ ਸੋ ਇਸ ਕਰਕੇ ਮੈਂ ਜ਼ਿਆਦਾ ਨਹੀਂ ਇੱਥੇ ਕਰ ਸਕਦਾ ਪਰ ਤੁਸੀਂ ਇੱਕ ਸੀਨ ਦੇਖ ਲਓ ਫਿਰ ਜਿਵੇਂ ਜਿਵੇਂ ਉਹ ਨਾਲ ਨਾਲ ਦਿਖਾ ਦੇਣ ਬਹੁਤ ਬਹੁਤ ਧੰਨਵਾਦ ਪੇਂਡੂ ਆਸਟ੍ਰੇਲੀਆ ਦੇ ਸਾਰੇ ਦਰਸ਼ਕਾਂ ਦੇ ਰੂਬਰੂ ਹੋਏ ਆ ਬਹੁਤੇ ਲੋਕ ਬਾਬਾ ਜੀ ਨੂੰ ਜਾਣਦੇ ਆ ਪਰ ਨਹੀਂ ਜਾਣਦੇ ਤਾਂ ਥੋੜ੍ਹਾ ਜਿਹਾ ਇਹਨਾਂ ਦਾ ਸਰਚ ਮਾਰ ਕੇ ਦੇਖਿਓ ਜਿੰਨਾ ਕੰਮ ਇਹਨਾਂ ਨੇ ਅੱਜ ਨਹੀਂ 10 ਸਾਲ ਹੋ ਗਏ ਲੱਗੇ ਜ਼ਿਆਦਾ ਹੋ ਗਏ ਦੱਸ ਦੋ ਜੀ 10 ਸਾਲ ਤੋਂ 10 ਸਾਲ ਤੋਂ ਉੱਤੇ ਹੋ ਗਏ ਇਹਨਾਂ ਨੇ ਇੰਨਾ ਕੁਝ ਸਾਡੇ ਇਤਿਹਾਸਿਕ ਥਾਵਾਂ ਦਾ ਅਤੇ ਹੋਰ ਸਾਨੂੰ ਕੱਢ ਕੇ ਦਿਖਾਇਆ ਅਤੇ ਅੱਜ ਅਸੀਂ ਭਾਗਾਂ ਵਾਲੇ ਵੀ ਅਸੀਂ ਖੋੜੇ ਖੜੇ ਹਾਂ ਬਾਬਾ ਜੀ ਅੱਜ ਫਿਰ ਆਪਾਂ ਟਾਈਮ 'ਚੋਂ ਟਾਈਮ ਕੱਢਿਆ ਸਾਡੇ ਕੋਲ ਗਿਣਤੀ ਦੇ ਟਾਈਮ ਸੀ 1.5 ਘੰਟਾ ਅਤੇ ਅਸੀਂ ਫਿਰ ਵੀ ਦੇਖ ਲਓ ਬਾਬਾ ਜੀ ਨੂੰ ਫੜ ਲਿਆ ਅਤੇ ਚੱਲ ਕੇ ਸਾਡੇ ਕੋਲ ਇੰਨੇ ਆਏ ਸਾਨੂੰ ਬਹੁਤ ਸ਼ੁਕਰੀਆ ਪਹਿਲਾਂ ਸਭਨਾਂ ਸੰਗਤਾਂ ਨੂੰ ਪਹਿਲੇ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਤਿ ਸ਼੍ਰੀ ਅਕਾਲ ਐਂਡ ਆਦਾਬ ਗੁਰਪਿਆਰੀ ਸੰਗਤ ਜੀ ਜਿਸ ਜਗ੍ਹਾ 'ਤੇ ਅਸੀਂ ਖਲੋਤੇ ਹੋਏ ਹਾਂ ਇੱਕ ਬਹੁਤ ਹੀ ਇਤਿਹਾਸਿਕ ਜਗ੍ਹਾ ਹੈ ਅਗਰ ਖਾਲਸਾ ਪੰਥ ਦੀ ਗੱਲ ਕੀਤੀ ਜਾਵੇ ਤਾਂ ਬਾਬਾ ਗੁਰੂ ਨਾਨਕ ਸਾਹਿਬ ਦੇ ਚਰਨ ਤੁਸੀਂ ਥੋੜ੍ਹੀ ਦੇਰ ਹੀ ਪਹਿਲੇ ਉਹਨਾਂ ਦਾ ਪੰਜਾ ਦੇਖ ਕੇ ਆਏ ਹੋ ਅਤੇ ਅਸੀਂ ਜਿਸ ਜਗ੍ਹਾ 'ਤੇ ਖਲੋਤੇ ਹੋਏ ਹਾਂ ਅਗਰ ਤੁਸੀਂ ਨੌਰਥ ਵੈਸਟ ਪੰਜਾਬ ਦਾ ਜਿਹੜਾ ਆਖਰੀ ਸਟੇਸ਼ਨ ਹੈ ਅਗਰ ਸਾਡੇ ਇਸ ਪਾਸੇ ਦੇਖੋ ਚੜ੍ਹਦੇ ਵਾਲੇ ਪਾਸੇ ਤਾਂ ਚੜ੍ਹਦੇ ਵਾਲੇ ਪਾਸੇ ਜਾ ਕੇ ਆਉਂਦਾ ਹਵੇਲੀਆਂ ਹਵੇਲੀਆਂ ਇਜ਼ ਦਾ ਲਾਸਟ ਰੇਲਵੇ ਸਟੇਸ਼ਨ ਜਿਹੜਾ ਹੈ ਉਹ ਹੈ ਇਸ ਏਰੀਆ ਦਾ ਲੇਕਿਨ ਅੱਜ ਕੱਲ੍ਹ ਹਜ਼ਾਰਾਂ ਡਿਵੀਜ਼ਨ ਦੇ ਵਿੱਚ ਹੈ ਹਜ਼ਾਰਾਂ ਦੀ ਹਿਸਟਰੀ ਜਿਹੜੀ ਹੈ ਉਹ ਬਹੁਤ ਇੰਪੋਰਟੈਂਟ ਹਿਸਟਰੀ ਹੈ ਫੋਰ ਖਾਲਸਾ ਪੰਥ ਸਪੈਸ਼ਲੀ ਬਿਕੋਜ਼ ਅਗਰ ਤੁਸੀਂ ਗੱਲ ਕਰਦੇ ਹੋ ਖਾਲਸਾ ਪੰਥ ਦੀ ਤਾਂ ਜਨਰਲ ਹਰੀ ਸਿੰਘ ਨਲਵਾ ਜੀ ਦਾ ਸ਼ਹਿਰ ਜਿਹੜਾ ਹੈ ਇੱਥੋਂ ਬਿਲਕੁਲ ਨੇੜੇ ਹੈ ਹਰਕਿਸ਼ਨਗੜ੍ਹ ਵੀ ਜਿਹਨੂੰ ਕਿਹਾ ਜਾਂਦਾ ਸੀ ਔਰ ਹਰੀਪੁਰ ਜਿਹਨੂੰ ਕਿਹਾ ਜਾਂਦਾ ਸੀ ਜਿੱਥੇ ਉਹਨਾਂ ਦਾ ਫੋਰਟ ਹੈ ਜਿਹੜੀ ਵਜ੍ਹਾ ਨਾਲ ਡੱਕਾ ਪਾਇਆ ਮਤਲਬ ਕਿ ਕਹਿ ਲਵੋ ਤੁਸੀਂ ਕਿ ਅਫਗਾਨੀਆਂ ਨੂੰ ਦੁਰਾਨੀਆਂ ਨੂੰ ਜਿਹੜਾ ਡੱਕਾ ਲਾਇਆ ਸੀ ਜਿਹਦੀ ਵਜ੍ਹਾ ਨਾਲ ਏਡੇ ਪਾਵਰਫੁਲ ਜਰਨੈਲ ਨੂੰ ਇੱਥੇ ਤਾਇਨਾਤ ਕੀਤਾ ਗਿਆ ਸੀ ਮਹਾਰਾਜਾ ਰਣਜੀਤ ਸਿੰਘ ਦੀ ਛਤਰ ਛਾਵੇਂ ਔਰ ਲਾਹੌਰ ਦਰਬਾਰ ਦੀ ਛਤਰ ਛਾਵੇਂ ਉਹ ਇਹ ਏਰੀਆ ਜਿਹੜਾ ਐਕਸਪੈਂਡ ਜਿਹੜੀ ਹੈ ਇਹਦੀ ਕਹਿ ਲਵੋ ਤੁਸੀਂ ਕਿ ਇਨਵੇਡਰਸ ਨੂੰ ਰੋਕਣਾ ਬਹੁਤ ਔਖਾ ਸੀ ਮੋਰ ਦੈਨ ਮੈਂ ਪਿਛਲੇ ਦਿਨਾਂ 'ਚ ਇੱਕ ਪ੍ਰੋਗਰਾਮ ਕਰਕੇ ਆਇਆ ਸੀ
ਸ਼ੇਰਗੜ੍ਹ ਦਾ ਫੋਰਟ ਜਿਹੜਾ ਕਿ 202 ਸਾਲ ਪੁਰਾਣਾ ਹੈ, ਜਿਹੜਾ ਕਿ ਜਨਰਲ ਹਰੀ ਸਿੰਘ ਨਲਵਾ ਨੇ ਆਪ ਖੁਦ ਬਣਵਾਇਆ ਸੀ। ਤੇ ਉਹ ਮਹਿਲ ਬਹੁਤ ਖੂਬਸੂਰਤ ਮਹਿਲ ਹੈ, ਔਰ ਅਸੀਂ ਉਹ ਦਿਖਾਇਆ ਵੀ ਸੀ। ਤੁਸੀਂ ਅਗਰ ਦੇਖਣਾ ਚਾਹੋ ਤੇ ਮੇਰੇ ਸ਼ਾਹਿਦ ਸਵੀਰ ਆਫੀਸ਼ੀਅਲ ਦੇ ਉੱਤੇ ਉਹਦਾ ਪਿਆ ਹੋਇਆ ਸ਼ੇਰਗੜ੍ਹ ਫੋਰਟ ਪਾਰਟ 1, 2, 3, 4 ਐਕਸਟੀਰੀਅਰ ਇੰਟੀਰੀਅਰ ਔਰ ਉਹਦੀ ਪੂਰੀ ਵਾਰ ਪੋਲਿਸੀ। ਤੇ ਜਨਰਲ ਹਰੀ ਸਿੰਘ ਨਲਵਾ ਤੁਹਾਨੂੰ ਪਤਾ ਕਿ ਦੁਨੀਆ ਦੀ 10 ਜਿਹੜੀਆਂ ਡਿਫੈਂਸ ਪੋਲਿਸੀਜ਼ ਨੇ, ਬੈਸਟ ਯੂਨੀਵਰਸਿਟੀਜ਼ ਨੇ, ਉੱਥੇ ਉਹਨਾਂ ਦੀ ਡਿਫੈਂਸ ਪੋਲਿਸੀਜ਼ ਜਿਹੜੀਆਂ ਪੜ੍ਹਾਈਆਂ ਜਾਂਦੀਆਂ ਨੇ। ਤੇ ਦੱਸਣ ਦਾ ਮਕਸਦ ਹੈ ਕਿ ਪੰਜਾਬ ਸਾਹਿਬ ਤੋਂ ਹੁੰਦੇ ਹੋਏ ਉਹ ਟਰੈਕ ਜਿਹੜਾ ਅੱਗੇ ਨੂੰ ਜਾਂਦਾ ਹੈ। ਜੀ, ਖਾਲਸਾ ਪੰਥ ਵਾਸਤੇ ਜਿਸ ਤਰ੍ਹਾਂ ਕਿ ਮੈਂ ਦੱਸ ਰਿਹਾ ਸੀ ਕਿ ਬਹੁਤ ਹੀ ਇੰਪੋਰਟੈਂਟ ਡਿਸਟ੍ਰਿਕਟ ਹੈ, ਡਿਸਟ੍ਰਿਕਟ ਕਟਕ ਜਿਹਨੂੰ ਕਿ ਕੈਮਲਪੁਰ ਕਿਹਾ ਜਾਂਦਾ ਹੈ। ਕੈਮਲਪੁਰ ਦੇ ਵਿੱਚ ਦੁਨੀਆ ਦੀ ਸਭ ਤੋਂ ਪਹਿਲੀ ਸੇਵਾ ਪੰਥੀਆਂ ਦੀ ਜਿਹੜੀ ਧਰਮਸ਼ਾਲਾ ਹੈ, ਜਿਹਨੂੰ ਕਿ ਭਾਈ ਕਨਈਆ ਜੀ ਕਿਹਾ ਜਾਂਦਾ ਹੈ, ਸੋਧਰੇ ਪੈਦਾ ਹੋਏ ਔਰ ਇੱਥੇ ਉਹਨਾਂ ਨੇ ਦੁਨੀਆ ਦੀ ਪਹਿਲੀ ਧਰਮਸ਼ਾਲਾ ਬਣਾਈ ਹੈ ਇਸੇ ਡਿਸਟ੍ਰਿਕਟ ਵਿੱਚ। ਇੱਥੋਂ ਹੀ ਥੋੜ੍ਹੀ ਜਗ੍ਹਾ ਦੂਰ ਜਗ੍ਹਾ ਇੱਕ ਛਾਛੀ ਲੈਂਡ ਹੈ, ਛੱਛ ਦਾ ਇਲਾਕਾ ਹੈ, ਉੱਥੇ ਹਜ਼ਰੋ ਦੇ ਵਿੱਚ ਇੱਕ ਪਿੰਡ ਹੈ, ਉਹਨੂੰ ਕਿਹਾ ਜਾਂਦਾ ਕਵਾ। ਹਾਜੀ ਦੋ ਪਿਆਜ਼ਾ ਦੀ ਜਿਹੜੀ ਹੈ ਸਰਾਏ ਹੈ, ਉਹਦੇ ਅੰਦਰ 12x12 ਦਾ ਕਦੀ ਇੱਕ ਰੂਮ ਹੁੰਦਾ ਸੀ ਜਿਹੜਾ ਕਿ ਸੇਵਾ ਪੰਥੀਆਂ ਦਾ ਅਸਥਾਨ ਸੀ ਪੂਰਾ। ਠੀਕ ਹੈ ਜੀ, ਤੇ ਉਹ ਡਾਕਟਰ ਦਿਲਵੀਰ ਸਿੰਘ ਪੰਨੂ ਜੀ ਨੇ ਮੈਨੂੰ ਕੁਛ ਰੈਫਰੈਂਸ ਦਿੱਤੇ ਸੀ USA ਤੋਂ, ਤੇ ਮੈਂ ਉਹ ਐਕਸਪਲੋਰ ਕੀਤਾ ਸੀ। ਆਈ ਐਮ ਅ ਫਸਟ ਪਰਸਨ ਇਨ ਅ 200 ਈਅਰਸ, ਮਤਲਬ 200 ਸਾਲ ਤੋਂ ਬਾਅਦ ਮੈਂ ਪਹਿਲਾ ਬੰਦਾ ਸੀ ਜਿਹੜਾ ਉੱਥੇ ਗਿਆ ਸੀ। ਫਿਰ ਇਸ ਜਗ੍ਹਾ ਦੇ ਉੱਤੇ ਇੱਕ ਹੋਰ ਹੈ ਜਿਹੜੇ ਕਿ ਆਪਣੇ ਸਿੰਘ ਸ਼ਹੀਦ ਹੋਏ ਸੀ, ਜਿਹਨੂੰ ਕਿ ਸਾਕਾ ਨਨਕਾਣਾ ਕਿਹਾ ਜਾਂਦਾ, ਸਾਕਾ ਹਸਨ ਅਬਦਾਲ ਕਿਹਾ ਜਾਂਦਾ। ਸਾਕਾ ਹਸਨ ਅਬਦਾਲ ਜਿਹੜਾ ਸੀ ਕੈਦੀ, ਜਿਹੜੇ ਸਿੱਖ ਵੀਰ ਉਸ ਵੇਲੇ ਯੋਧੇ ਸੀ ਜਿਹੜੇ ਕਿ ਫਰੀਡਮ ਚਾਹੁੰਦੇ ਸਨ, ਉਹਨਾਂ ਨੇ ਜਿਨ੍ਹਾਂ ਨੇ ਗੋਰੇ ਨੂੰ ਇਹ ਦੱਸਿਆ ਕਿ ਵੀ ਤੁਸੀਂ ਇਨਵੇਡਰ ਹੋ ਔਰ ਤੁਸੀਂ ਕਾਬਜ਼ ਹੋ ਸਾਡੀ ਲੈਂਡ ਦੇ ਉੱਤੇ, ਅਤੇ ਉਹਨਾਂ ਨੂੰ ਉਹਨਾਂ ਦੇ ਨਾਲ ਪੂਰਾ ਮੱਥਾ ਲਾਇਆ ਸੀ, ਉਹਨਾਂ ਵੀਰਾਂ ਨੂੰ ਲੈ ਕੇ, ਅਤੇ ਅਟਕ ਜਿਹੜੀ ਜੇਲ੍ਹ ਹੈ ਫੋਰਟ ਦੇ ਵਿੱਚ ਉੱਥੇ ਲੈ ਕੇ ਜਾਇਆ ਜਾ ਰਿਹਾ ਸੀ ਉਸ ਜੇਲ੍ਹ ਦੇ ਵਿੱਚ। ਅਤੇ ਉਹ ਫਿਰ ਇੱਥੇ ਜਿਹੜੀ ਸੰਗਤ ਸੀ ਉਹਨੇ ਕਿਹਾ ਸੀ ਕਿ ਅਸੀਂ ਸੰਗਤ ਨੂੰ ਲੰਗਰ ਛਕਾਉਣਾ ਹੈ ਜਿਹੜੇ ਕੈਦੀ ਨੇ। ਅਤੇ ਫਿਰ ਉਹਦੇ ਵਿੱਚ ਤਕਰੀਬਨ ਕਿਤੇ 2 ਆਉਂਦਾ ਕਿਤੇ 4 ਆਉਂਦਾ, 2 ਤੋਂ 4 ਸਿੰਘ ਜਿਹੜੇ ਨੇ ਉੱਥੇ ਸ਼ਹੀਦ ਹੋਏ। ਔਰ ਉਹ ਥੋੜ੍ਹਾ ਜਿਹਾ ਪਿੱਛੇ ਹੈ ਇਹਦੇ ਤੋਂ, ਅਸ ਰੇਲਵੇ ਲਾਈਨ ਅਸੀਂ ਆਪਣਾ ਨਿਸ਼ਾਨ ਸਿੰਘ ਭਾਈ ਆਸਟ੍ਰੇਲੀਆ ਵਾਲੇ ਆਏ ਸੀ, ਉਹਨਾਂ ਦੇ ਨਾਲ ਅਸੀਂ ਥੋੜ੍ਹੀ ਜਿਹੀ ਪੱਥਰਾਂ ਦੀ ਸੇਵਾ ਵੀ ਕੀਤੀ ਸੀ ਰੇਲਵੇ ਲਾਈਨ ਦੀ ਜਿੱਥੇ ਸ਼ਹੀਦੀ ਹੋਈ ਸੀ। ਅਤੇ ਇਹ ਇੱਕ ਬਹੁਤ ਉਪਰਾਲਾ ਹੈ ਲਾਸਟ ਗੌਰਮੈਂਟ ਦਾ, ਇਹਨਾਂ ਨੇ ਇਹ ਰੇਲਵੇ ਸਟੇਸ਼ਨ ਦੁਬਾਰਾ ਤੋਂ ਬਣਾਇਆ, ਬਹੁਤ ਸੋਹਣਾ ਕਰਕੇ ਬਣਾਇਆ। ਤਾਕਾ ਹਸਨ ਅਬਦਾਲ ਦੇ ਵਿੱਚ ਜਿਹੜੇ ਸਿੰਘ ਸ਼ਹੀਦ ਹੋਏ ਸੀ, ਅਸੀਂ ਉਹਨਾਂ ਦੀ ਸ਼ਹੀਦੀ ਦੀ ਗੱਲ ਕਰ ਰਹੇ ਸੀ ਕਿ ਉਹਨਾਂ ਨੂੰ ਉੱਥੇ ਲਿਜਾਇਆ ਜਾ ਰਿਹਾ ਸੀ, ਔਰ ਸੰਗਤ ਚਾਹੁੰਦੀ ਸੀ ਕਿ ਉਹਨਾਂ ਨੂੰ ਇੱਥੇ ਲੰਗਰ ਪਾਣੀ ਛਕਾਇਆ ਜਾਏ, ਕਿਉਂਕਿ ਭੁੱਖੇ ਪਾਣੀ, ਕਿਉਂਕਿ ਬ੍ਰਿਟਿਸ਼ ਨੇ ਤਾਂ ਉਹਨਾਂ ਦਸਤੇ ਵਿੱਚ ਕੁਛ ਨਹੀਂ ਸੀ ਦਿੱਤਾ, ਕਿਉਂਕਿ ਕੈਦੀ ਤਾਂ ਕੈਦੀ ਹੁੰਦੇ ਨੇ। ਅਤੇ ਸੰਗਤ ਚਾਹੁੰਦੀ ਸੀ ਕਿ ਸਾਡੇ ਜਿਹੜੇ ਫਰੀਡਮ ਮੂਵਮੈਂਟ ਦੇ, ਆਜ਼ਾਦੀ ਦੇ ਜਿਹੜੇ ਸਿਪਾਹੀ ਨੇ ਪੰਜਾਬੀ, ਜਿਨ੍ਹਾਂ ਨੇ ਕਦੀ ਵੀ ਕਹਿ ਲਵੋ ਤੁਸੀਂ ਅਲੈਗਜ਼ੈਂਡਰ ਤੋਂ ਲੈ ਕੇ ਅਬਦਾਲੀ ਤੱਕ ਕਦੀ ਕਿਸੇ ਨੂੰ ਤਸਲੀਮ ਨਹੀਂ ਕੀਤਾ, ਔਰ ਗੋਰਿਆਂ ਨੂੰ ਵੀ ਤਸਲੀਮ ਦਿੱਤਾ, ਬਰਾਬਰ ਦੀ ਟੱਕਰ ਦਿੱਤੀ ਹੈ। ਇਹ ਉਹ ਇਲਾਕਾ ਹੈ ਜਿੱਥੇ ਜੰਮ ਕੇ ਪੰਜਾਬੀ ਫੌਜਾਂ ਨੇ ਮੁਕਾਬਲੇ ਕੀਤੇ ਸਨ ਬ੍ਰਿਟਿਸ਼ ਸਰਕਾਰ ਦੇ। ਚੱਲਦੇ ਹਾਂ ਅਸੀਂ, ਅਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਉਸ ਰੇਲਵੇ ਟਰੈਕ ਦੇ ਜਿੱਥੇ ਉਹ ਭਾਣਾ ਵਰਤਿਆ ਸੀ, ਜਿੱਥੇ ਉਹ ਸਾਕਾ ਹੋਇਆ ਸੀ। ਅੱਗੇ ਹੈਗਾ ਹਰੀਪੁਰ, ਫਰਕੋਟ ਨੇ ਜੀ ਜ਼ਿਲ੍ਹਾ, ਤਿੰਨ ਚਾਰ ਸਟੇਸ਼ਨ ਨੇ। ਉਸ ਤੋਂ ਬਾਅਦ ਜਾ ਕੇ ਲਾਸਟ ਜਿਹੜਾ ਹਵੇਲੀਆਂ ਆਏਗਾ, ਇਹ ਜਿਹੜੀ ਹਜ਼ਾਰੇ ਦੀ ਸੰਗਤ ਸੀ ਜਦੋਂ 47 ਦਾ ਗਦਰ ਪਿਆ, ਅਤੇ ਐਬਟਾਬਾਦ, ਮਾਨਸੇਰਾ, ਬਫਾ, ਚਿੱਟੀ ਗੱਟੀ, ਛੇਵੀਂ ਪਾਤਸ਼ਾਹੀ ਦੇ, ਫਿਰ ਉਸ ਤੋਂ ਬਾਅਦ ਕਸ਼ਮੀਰੀ ਜ਼ਾਰ ਦੇ ਜਿਹੜੇ ਉਹ ਲੋਕ ਸਨ ਸਾਰੇ, ਉਹ ਇਸੇ ਟਰੈਕ ਥਰੂ ਪਹਿਲੇ ਇੱਥੇ ਆਏ ਆ। ਠੀਕ ਹੈ ਜੀ, ਇੱਥੋਂ ਫਿਰ ਜਿਹੜਾ ਨਾ ਰਾਵਲਪਿੰਡੀ ਤੋਂ ਲਾਹੌਰ, ਲਾਹੌਰ ਤੋਂ ਫਿਰ ਵਾਹਗਾ, ਬਹੁਤ ਲੰਬਾ ਸਫ਼ਰ ਜਿਹੜੀ ਤੀਰ ਸਾਹਿਬ ਦਾ ਸਫ਼ਰ ਹੁੰਦਾ, ਉਹ ਤਾਂ ਤੁਹਾਨੂੰ ਪਤਾ ਹੁੰਦਾ ਹੀ, 5 ਕਿਲੋਮੀਟਰ ਨਹੀਂ, ਇਹ ਤਾਂ ਜੀ ਸੈਂਕੜੇ ਕਿਲੋਮੀਟਰ ਬਣਦਾ ਜੀ। ਇਹੋ ਜਿਹੀ ਥੋੜ੍ਹਾ ਜਿਹਾ ਅਗਰ ਤੁਸੀਂ ਦੇਖੋ ਤਾਂ ਪਿੱਛੋਂ ਡਾਇਵਰਟ ਹੋ ਕੇ ਲਾਈਨ ਆ ਰਹੀ ਹੈ, ਜਿਹਨੂੰ ਕਹਿੰਦੇ ਕਿ ਕ੍ਰੋਸ ਲਾਈਨ ਜਿਹਨੂੰ ਕਿਹਾ ਜਾਂਦਾ। ਜਦੋਂ ਕ੍ਰੋਸ ਪੈਂਦਾ ਸੀ
ਤੇ ਉਹ ਉਹ ਸਿੱਧਾ ਜਾਣਾ ਚਾਹ ਰਹੇ ਸੀ, ਇਸ ਰੇਲਵੇ ਲਾਈਨ ਤੇ ਜਾਣਾ ਚਾਹ ਰਹੇ ਸੀ ਤੇ ਸੰਗਤ ਚਾਹੁੰਦੀ ਸੀ ਇਸ ਲਾਈਨ ਤੇ ਆਏ ਔਰ ਅਸੀਂ ਇੱਥੇ ਲੰਗਰ ਛਕਾਈਏ। ਲੰਗਰ ਨਹੀਂ ਪਹਿਲੇ ਇੱਕ ਭਾਈ ਸੀ ਦੂਸਰਾ ਭਾਈ ਸੀ, ਤੁਸੀਂ ਦੇਖਿਆ ਵੀ ਉਹਨਾਂ ਦੀਆਂ ਤਸਵੀਰਾਂ ਮੂਰਤੀਆਂ ਜਿਹੜੀਆਂ ਨੇ ਉਹ ਬਣੀਆਂ ਹੋਈਆਂ ਨੇ ਦੋਵਾਂ ਭਰਾਵਾਂ ਦੀਆਂ, ਤੇ ਉਹਨਾਂ ਨੇ ਲੰਗਰ ਛਕਾਉਣ ਵਾਸਤੇ ਫਿਰ ਅੱਗੇ ਲੰਮੇ ਪੈ ਗਏ ਕਿ ਟ੍ਰੇਨ ਇੱਦਾਂ ਤਾਂ ਨਹੀਂ ਰੁਕਣੀ, ਫਿਰ ਇੱਕ ਸ਼ਹੀਦੀ ਹੋਈ, ਫਿਰ ਦੂਸਰੀ ਸ਼ਹੀਦੀ ਹੋਈ, ਫਿਰ ਟ੍ਰੇਨ ਨੇ ਜਿਹੜਾ ਉੱਥੇ ਫਿਰ ਬ੍ਰੇਕ ਲਾਈ, ਲੰਗਰ ਛਕਾਇਆ, ਉਹ ਛਕਾਉਣ ਤੋਂ ਬਾਅਦ ਜਿਹੜਾ ਉਹ ਜਿੰਨੇ ਵੀ ਆਜ਼ਾਦੀ ਦੇ ਸਿਪਾਹੀ ਸੀ ਉਹਨਾਂ ਨੂੰ ਫਿਰ ਅਟਕ ਜੇਲ੍ਹ ਜਿਹੜੀ ਹੈ ਕਿਲ੍ਹੇ ਦੀ ਉੱਥੇ ਉਹਨਾਂ ਨੂੰ ਜਾ ਕੇ ਬੰਦੀ ਬਣਾਇਆ ਸੀ। ਚੱਲਦੇ ਹਾਂ ਅੱਗੇ ਜੀ, ਤੁਹਾਨੂੰ ਅਸੀਂ ਦਿਖਾਉਂਦੇ ਹਾਂ ਜੀ ਇੱਥੋਂ ਦੀ ਚੱਲਦੇ ਹਾਂ ਸਟੇਸ਼ਨ ਦਾ ਮੰਜ਼ਰ ਦਿਖਾਉਂਦੇ ਹਾਂ ਜੀ। ਆਪਾਂ ਹੁਣ ਖੜੇ ਹਾਂ ਜਿਹੜਾ ਹਸਨ ਅਬਦਾਲ ਦੇ ਸਟੇਸ਼ਨ ਦੇ, ਸੋ ਤੁਸੀਂ ਇਹਦੇ ਬਾਰੇ ਵੀ ਜੀ। ਹਸਨ ਅਬਦਾਲ ਤਾਰੀਖੀ ਤੌਰ ਨਾਲ ਅਗਰ ਦੇਖਿਆ ਜਾਏ ਤਾਂ ਜਦੋਂ ਗੋਰੇ ਨੇ ਪੰਜਾਬ 'ਤੇ 1848 ਦੇ ਵਿੱਚ ਜਦੋਂ ਲਾਹੌਰ ਦਰਬਾਰ ਦਾ ਸਰਸੂ ਖਤਮ ਹੋ ਜਾਂਦਾ ਮਹਾਰਾਜਾ ਰਣਜੀਤ ਸਿੰਘ ਦੀ ਡੈਥ ਤੋਂ 10 ਵਰੇ ਬਾਅਦ, ਮਤਲਬ ਇੰਨਾ ਡਰ ਸੀ ਕਿ 10 ਸਾਲ ਤੱਕ ਕਬਜ਼ਾ ਨਹੀਂ ਕਰ ਸਕੇ, ਉਹਨਾਂ ਨੇ ਛੋਟੇ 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 ਟੁਕੜੀਆਂ ਦੇ ਵਿੱਚ ਜੰਗ ਲਾ ਕੇ ਰੱਖੀ, ਅੰਗੇਜ਼ ਰੱਖਿਆ, ਅਤੇ ਕਿਉਂਕਿ ਖਾਲਸਾ ਫੋਰਸ ਜਿਹੜੀ ਸੀ ਕੋਈ ਇੰਨੀ ਮੁਨਜ਼ਮ ਨਹੀਂ ਸੀ ਹੈਗੀ, ਟਾਈਮ ਵੀ ਇੰਨਾ ਨਹੀਂ ਸੀ ਮਿਲਿਆ, ਕਿਉਂਕਿ ਟੋਟਲ ਹੀ ਕੁਛ ਲੋਕ ਕਹਿੰਦੇ ਨੇ ਜੀ ਮਹਾਰਾਜਾ ਰਣਜੀਤ ਸਿੰਘ ਨੇ 50 ਈਅਰ ਨਹੀਂ, ਮਹਾਰਾਜਾ ਰਣਜੀਤ ਸਿੰਘ ਨੇ ਟੋਟਲ 32 ਈਅਰਸ 32 ਸਾਲ ਜਿਹੜੀ ਹੈ ਰਾਜ ਕੀਤਾ, 32 ਸਾਲ ਤੋਂ ਬਾਅਦ ਉਹਨਾਂ ਦੀ ਤਬੀਅਤ ਖਰਾਬ ਹੋ ਗਈ ਸੀ ਔਰ 38ਵੇਂ ਸਾਲ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ। 6 ਸਾਲ ਦੇ ਵਿੱਚ ਉਹਨਾਂ ਨੂੰ 2 ਵਾਰੀ ਅਟੈਕ ਹੋਇਆ, ਕੋਮਾ 'ਚ ਚਲੇ ਗਏ, ਇਸ ਵਾਸਤੇ ਫਿਰ ਅੱਗੋਂ ਜਿਹੜੇ ਬੱਚੇ ਸਨ ਉਹਨਾਂ ਦੀਆਂ ਜਿਹੜੀਆਂ ਇਹਨਾਂ ਦੀ ਖਾਸ ਕਰਕੇ ਰਾਣੀਆਂ ਸੀ ਉਹਨਾਂ ਦੀ ਵਜ੍ਹਾ ਨਾਲ ਕੰਮ ਖਰਾਬ ਹੋਇਆ ਕਿ ਹਰ ਕੋਈ ਇਹੀ ਚਾਹੁੰਦੀ ਸੀ ਕਿ ਮੇਰਾ ਪੁੱਤਰ ਜਿਹੜਾ ਉਹ ਰਾਜਾ ਬਣੇ, ਜਿਹਦੇ ਵਜ੍ਹਾ ਨਾਲ ਬ੍ਰਿਟਿਸ਼ ਨੇ ਕਬਜ਼ਾ ਕਰਨ ਦੇ ਵਿੱਚ ਆਸਾਨੀ ਹੋਈ ਔਰ ਬ੍ਰਿਟਿਸ਼ ਨੇ 1000 ਪੇਜਿਸ ਤੋਂ ਜ਼ਿਆਦਾ ਪਰੂਫ ਹੈ ਕਿ ਉਹਨੇ ਕਿਹਾ ਜੀ ਸਾਨੂੰ ਸਭ ਤੋਂ ਜ਼ਿਆਦਾ ਡਰ ਲੱਗਾ ਪੰਜਾਬ ਜਲਿਆਂਵਾਲਾ ਬਾਗ ਵਾਲਾ ਜਿਹੜਾ ਵਾਕਿਆ ਹੈ ਉਹਦੇ ਜਦੋਂ 100 ਸਾਲ ਪੂਰੇ ਹੋਏ ਨੇ ਉਹਦੇ 'ਤੇ ਪੂਰਾ ਲਾਈਵ ਪ੍ਰੋਗਰਾਮ ਦਿਖਾਇਆ ਸੀ ਔਰ ਸੈਕਟਰੀ ਆਰਕਾਈਵ ਦਾ ਕਹਿਣਾ ਸੀ ਕਿ ਵੀ ਜਿਹੜੇ ਪੇਪਰਸ ਨੇ ਰਿਕਾਰਡ ਹੈ ਇਹਦਾ 1000 ਤੋਂ ਜ਼ਿਆਦਾ ਪੇਪਰ ਨੇ, ਇਹਨਾਂ ਵਿੱਚੋਂ 600 ਤੋਂ ਉੱਤੇ ਪੇਪਰ ਐਸੇ ਨੇ ਜਿਨ੍ਹਾਂ ਦੇ ਵਿੱਚ ਐਕਸੈਪਟ ਕੀਤਾ ਹੋਇਆ ਗੋਰੇ ਨੇ ਕਿ ਅਸੀਂ ਐਂਡ ਦੇ ਉੱਤੇ ਪੂਰਾ ਹਿੰਦੁਸਤਾਨ ਕਬਜ਼ਾ ਕਰਕੇ ਅਤੇ ਜਿਹੜਾ ਇੰਡੀਪੈਂਡੈਂਟ ਸਟੇਟ ਜਿਹੜੀ ਸੀ ਜਿਹਨੂੰ ਕਿ ਪੰਜਾਬ ਕਿਹਾ ਜਾਂਦਾ ਸੀ, ਰਿਆਸਤ ਪੂਰੀ ਇੱਕ ਅਲੱਗ ਸੀ ਜਿਹਦੀਆਂ ਦੀਵਾਰਾਂ ਤੁਸੀਂ ਦੇਖੋ ਕਿ ਜਿਸ ਤਰ੍ਹਾਂ ਅਸੀਂ ਇਹ ਹਜ਼ਾਰੇ ਦੀ ਹਲੇ ਫੁੱਟ ਸਟੈਪ 'ਤੇ ਖਲੋਤੀ ਹੈ, ਇੱਥੋਂ ਥੋੜ੍ਹਾ ਜਿਹਾ ਅੱਗੇ ਹਜ਼ਾਰਾ ਸ਼ੁਰੂ ਹੋ ਜਾਂਦਾ ਔਰ ਹਜ਼ਾਰਾ ਕਿੱਥੇ ਜਾ ਕੇ ਮਿਲਦਾ, ਚਾਈਨਾ ਦੇ ਨਾਲ ਜਾ ਕੇ ਲਾਉਂਦਾ, ਇੰਨਾ ਵੱਡਾ ਹਜ਼ਾਰਾ ਡਿਵੀਜ਼ਨ ਹੈ ਔਰ ਇੱਕ ਪੰਜਾਬ ਦਾ ਹਿੱਸਾ ਹੈ, ਬੀਂਗ ਹੈ ਪੰਜਾਬੀ ਨੈਸ਼ਨਲਿਸਟ, ਮੈਨੂੰ ਤਾਂ ਬਹੁਤ ਪੇਨ ਹੈ ਕਿ ਇਹਨੂੰ ਡਿਵੀਜ਼ਨ ਬਣਾ ਕੇ ਜਿਹੜਾ ਉਹ KPK ਦੇ 'ਚ ਐਡ ਕੀਤਾ ਔਰ ਇੱਕ ਬਹੁਤ ਵੱਡਾ ਔਰ ਬਹੁਤ ਖੂਬਸੂਰਤ ਏਰੀਆ, ਡੈਮਸ ਨੇ, ਫੋਰੈਸਟ ਨੇ, ਹਿੱਲ ਸਟੇਸ਼ਨ ਨੇ ਔਰ ਇੰਨੀ ਨਹੀਂ ਖੂਬਸੂਰਤ ਜਗ੍ਹਾ ਹੈ ਕਿ ਤੁਸੀਂ ਪੰਜਾਬ ਦੇ ਵਿੱਚ ਅਗਰ 51-52 ਦੀ ਗਰਮੀ ਦੇ ਨਾਲ ਸੜ ਰਹੇ ਹੋ ਤਾਂ ਇੱਥੇ ਐਸੀ ਜਗ੍ਹਾ ਬਟਾ ਕੁੰਡੀ ਔਰ ਹਜ਼ਾਰੇ ਦੇ ਅੰਦਰ ਜਿਹੜਾ ਕਿ ਖਾਲਸਾ ਤਖ਼ਤ ਲਾਹੌਰ ਦੇ ਅੰਡਰ ਸੀ ਉੱਥੇ ਮਾਈਨਸ ਇਸ ਵੇਲੇ 5 ਚੱਲ ਰਿਹਾ, -4 ਚੱਲ ਰਿਹਾ। ਮੁਸਲਮਾਨਾਂ ਲਈ ਵੀ ਬੋਰਡ ਜਿਹੜਾ ਉਹ ਬਹੁਤ ਜ਼ਿਆਦਾ, ਤੁਹਾਨੂੰ ਪਤਾ ਕਿ ਬਾਬਾ ਬੋਰਡ ਕਿਹਾ ਜਾਂਦਾ ਔਰ ਇਤਿਹਾਸ ਨੂੰ ਆਇਆ ਕਿ ਇਹ 100 ਸਾਲ ਤੋਂ ਜ਼ਿਆਦਾ ਪੁਰਾਣੇ ਦਰਖਤ ਨੇ ਔਰ ਇਹਨਾਂ ਨੂੰ ਬੜੇ ਅੱਛੇ ਤਰੀਕੇ ਨਾਲ ਮੇਨਟੇਨ ਕੀਤਾ, ਤੁਸੀਂ ਦੇਖੋ ਇਹਨਾਂ ਦੀ ਬਾਉਂਡਰੀ ਲਾ ਕੇ, ਮੈਂ ਸ਼ਿਕਾਇਤ ਸੁਣ ਰਿਹਾ ਮੈਂ ਕਿ ਈਸਟ ਪੰਜਾਬ ਦੇ ਵਿੱਚ ਜਿੰਨੇ ਪੀਪਲ ਬੋਰਡ ਨੇ ਉਹਨਾਂ ਨੂੰ ਲੋਕ ਕੱਟੀ ਜਾ ਰਹੇ, ਲੇਕਿਨ ਨੌਰਥ ਵੈਸਟ ਪੰਜਾਬ ਦੇ ਵਿੱਚ ਖਿੱਤਾ ਪੋਠੋ ਹਾਰ ਦੇ ਅੰਦਰ ਤੁਹਾਨੂੰ ਇਹ ਲਾਰਜ ਨੰਬਰ ਆਫ ਦ ਬੈਨੀਅਨ ਟ੍ਰੀਜ਼ ਜਿਹੜੇ ਨੇ ਉਹ ਮਿਲ ਰਹੇ ਨੇ ਔਰ ਪਾਣੀ ਦੇ ਟੋਭੇ, ਖਾਲਸਾ ਦੌਰ ਦੇ ਬਣੇ ਹੋਏ ਪਾਣੀ ਦੇ ਟੋਭੇ ਜਿਹੜੇ ਨੇ ਇੱਥੇ, ਤੁਹਾਡੇ ਕੋਲ ਟਾਈਮ ਥੋੜ੍ਹਾ ਨਹੀਂ ਤਾਂ ਤੁਹਾਨੂੰ ਪੋਠੋ ਹਾਰ ਮਿਲ ਜਾਂਦੀਆਂ, ਮੈਂ ਉਹ ਚੀਜ਼ਾਂ ਤੁਹਾਨੂੰ ਦਿਖਾਵਾਂ ਕਿ ਤੁਹਾਡੀ ਹੋਸ਼ ਗੁੰਮ ਹੋ ਜਾਏ, ਤੁਸੀਂ ਇੱਕ ਵਾਰੀ ਮਹਾਰਾਜਾ ਦੇ ਦੌਰ ਦੇ ਵਿੱਚ ਦੁਬਾਰਾ ਵਾਪਸ ਪਹੁੰਚ ਜਾਓਗੇ ਕਿ ਦਰਬਾਰੇ ਖਾਲਸਾ ਲਾਹੌਰ ਦਰਬਾਰ ਦਾ ਅਸਲ ਰਸੂਖ ਜਿਹੜਾ ਸੀ ਤਿੱਬਤ ਲਦਾਖ ਔਰ ਕਿਸ ਤਰ੍ਹਾਂ ਅਸਲ 'ਚ ਜਿਸ ਰੋਡ ਤੋਂ ਅਸੀਂ ਆਏ ਹਾਂ ਇਹਦਾ ਨਾਮ ਹੀ ਸਿਲਕ ਰੂਟ ਹੈ, ਜਿਹੜਾ ਰੋਡ ਹੈ ਨਾ ਜਦੋਂ ਤੁਸੀਂ ਡਾਈਵਰਟ ਹੋ ਕੇ ਆਏ ਹਾਂ ਇਹ ਸਿਲਕ ਰੂਟ ਹੈ, ਇਹੀ ਸ਼ਾਇਰਾ ਰੇਸ਼ਮ ਹੈ, ਅੱਗੇ ਚਾਈਨੀਜ਼ ਇੰਗਲਿਸ਼ ਔਰ ਉਰਦੂ ਤਿੰਨਾਂ ਜ਼ਮਾਨਾਂ ਦੇ ਵਿੱਚ ਗਾਈਡਲਾਈਨ ਵੀ ਦਿੱਤੀ। ਸਾਲ ਪੁਰਾਣਾ ਟ੍ਰੈਂਡ ਹੈ ਉਹਦੀ ਉਹਦੀ ਹੀ ਲੁੱਕ ਦੇ ਵਿੱਚ ਉਹਨਾਂ ਨੇ ਰੈਨੋਵੇਟ ਕੀਤਾ
ਨੋਟ ਮਤਲਬ ਕਿ ਉਹਦਾ ਆਰਕੀਟੈਕਚਰ ਚੇਂਜ ਨਹੀਂ ਕੀਤਾ ਹਾਂ ਬਹੁਤ ਸੋਹਣੀ ਚੀਜ਼ ਇਵਨ ਦੈਨ ਪਲੇਟਫਾਰਮ ਜਿਹੜਾ ਹੈ ਤੁਸੀਂ ਦੇਖੋ ਬ੍ਰਿਟਿਸ਼ ਤਰਜ਼ ਦੇ ਉੱਤੇ ਹੀ ਸਾਰਾ ਹਾਂ ਜਿਹੜਾ ਉਹਦਾ ਰੈਨੋਵੇਸ਼ਨ ਹੋਈ ਨਹੀਂ ਹੁਣ ਅੱਜ ਕੱਲ੍ਹ ਚੇਂਜ ਕਰਤੇ ਸਾਰੇ ਜੀ ਸੱਜੇ ਤੱਕ ਬਟ ਹੇਅਰ ਇਜ਼ ਅ ਸੇਮ ਲਾਈਕ ਦਿਸ ਇਹ ਬਹੁਤ ਵੱਡੀ ਮਤਲਬ ਉਦਾਂ ਹੀ ਹੈ ਜਿੱਦਾਂ ਪਹਿਲੇ ਸੀ ਫਿਰ ਆ ਕੇ ਫਿਰ ਇਸਨੂੰ ਸਟਾਫ ਰੂਮ ਰੈਸਟ ਰੂਮ ਡਰਿੰਕਿੰਗ ਵਾਟਰ ਬਾਹਰ ਜਾ ਸਕਦੇ ਹਾਂ बहुत मैं कहांगा कि जी जगह है ना उन्होंने चार चैनल आने एक मॉडर्न तुसी कह लवो कि आर्कीटेक्चर नहीं किया गया लेकिन जिस तरह के जो संत आ एरिए सारे सील कर दिता जाता और उस तो बाद पूरा प्रोटोकॉल लगता है और प्रोटोकॉल लग के फिर संत जुड़िया ने उतों उधर गलत है नहीं संगत जिहड़ी है ना दोवां पासे पंजाबी उन्हां दा कोई रोला नहीं है आपस में एक लास्ट मैसेज है कि पंजाबियां खास करके जिहड़ा मैं जदों बाहर गया वा अमेरिका कैनेडा आस्ट्रेलिया मलेशिया संगत का पहले तो बहुत शुक्रिया कि मेरे ना जिते भी गया बहुत प्यार मिले लेकिन एक चीज़ की घाट है घाट है देखी है कि पंजाबी जी गुलाबी हो पंजाबी गुलाबी हो मामा आई वॉन्ट टू से लाइक दिस मैं ए कहना चाहनी हाँ तो सो जो ਤੁਸੀਂ ਪੰਜਾਬੀਆਤ ਨਾਲ ਨਹੀਂ ਜੁੜੋਗੇ ਬੱਚਿਆਂ ਨੂੰ ਪੰਜਾਬੀ ਹਿਸਟਰੀ ਨਾਲ ਨਹੀਂ ਜੁੜੋਗੇ ਪੰਜਾਬੀ ਕਲਚਰ ਨਾਲ ਨਹੀਂ ਜੁੜੋਗੇ ਰਹਿਤ ਮਰਿਆਦਾ ਨਾਲ ਨਹੀਂ ਜੁੜੋਗੇ ਅਤੇ ਬੱਚੇ ਜਿਹੜੇ ਨੇ ਉਹ ਆਪਣੇ ਧਰਮ ਤੋਂ ਵੀ ਦੂਰ ਹੋਣਗੇ ਆਪਣੀ ਮਾਂ ਬੋਲੀ ਤੋਂ ਵੀ ਦੂਰ ਹੋਣਗੇ ਔਰ ਆਪਣੀ ਮਿੱਟੀ ਦਾ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿਉਂਕਿ ਉਹ ਜੰਮਪਾ ਨਹੀਂ ਜੀ ਬਿਲਕੁਲ ਉਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਅਤੇ ਉਹਦੀ ਇੱਕ ਮੈਂ ਮਿਸਾਲ ਦਿੰਦਾ ਹੁੰਦਾ ਪਾਕਿਸਤਾਨ ਦੇ ਵਿੱਚ ਜਿਹੜੀ ਸਾਡੀ ਸੰਗਤਾਂ ਬੈਠੀਆਂ ਹੋਈਆਂ ਨੇ ਉਹਨਾਂ ਦੇ ਜਿਹੜੇ ਬੱਚੇ ਨੇ ਅਗਰ ਤੁਸੀਂ ਉਹਨਾਂ ਨੂੰ ਦੇਖੋ ਤਾਂ 5 ਸਾਲ ਦੇ ਵਿੱਚ ਉਹ ਪੂਰਾ ਗੁਰੂ ਗ੍ਰੰਥ ਸਾਹਿਬ ਪੜ੍ਹਨਾ ਸਮਝਣਾ ਸੁਖਮਣੀ ਸਾਹਿਬ ਦਾ ਪਾਠ ਕਰਨਾ ਔਰ ਜਪਜੀ ਸਾਹਿਬ ਜਿਹੜਾ ਉਹ ਮੁਕੰਮਲ ਉਹਦਾ ਜਾਪ ਕਰਦੇ ਨੇ ਔਰ ਨਾਲ ਹੀ ਨਾਲ ਪੂਰੀ ਦਸਤਾਰ ਸਜਾਉਣਾ ਔਰ 5 ਕੱਕੇ ਵੀ ਸਜਾ ਲੈਂਦੇ ਨੇ ਆਪਣੀ ਛੋਟੀ ਉਮਰ ਦੇ ਵਿੱਚ ਹੀ ਤੁਸੀਂ ਦੇਖਿਆ ਹੋਏਗਾ ਇੱਥੇ ਬੱਚਿਆਂ ਨੂੰ ਤੁਸੀਂ ਦਿਖਾਇਆ ਔਰ ਕਿੰਨੇ ਸੋਹਣੇ ਬੱਚੇ ਆ ਕਿ ਦੇਖ ਕੇ ਇੱਕ ਮਾਣ ਫੀਲ ਹੁੰਦਾ ਕਿ ਮੈਂ ਬੀਂਗ ਏ ਮੁਸਲਿਮ ਮੇਰੇ ਮੈਂ ਇਹਨਾਂ ਨੂੰ ਭਰਾ ਮੰਨਦਾ ਆਪਣਾ ਕਿ ਮੇਰੇ ਜਿਹੜੇ ਭੈਣ ਭਰਾ ਨੇ ਇਹਨਾਂ ਨੇ ਆਪਣੀ ਸਿੱਖੀ ਨੂੰ ਬੜਾ ਸਾਂਭ ਕੇ ਰੱਖਿਆ ਹੈ ਲੋਕੀ ਮਜ਼ਾਕ ਸਮਝਦੇ ਸੀ ਕਿ ਆਈ ਐਮ ਜਸਟ ਪ੍ਰਾਈਡਿੰਗ ਮਾਈਸੈਲਫ ਔਰ ਮਾਈ ਕੰਟਰੀ ਬਟ ਇਟ ਇਜ਼ ਨੋਟ ਟਰੂ ਜੀ ਜੀ ਤੁਸੀਂ ਆ ਜਾ ਕੇ ਆਪਣੇ ਚੈਨਲ ਰਾਹੀਂ ਜਾ ਕੇ ਦਿਖਾ ਸਕਦੇ ਹੋ ਕਿ ਬਈ ਜਿਹੜੇ ਬੱਚੇ ਨੇ ਜਾਂ ਜਿਨ੍ਹਾਂ ਦੇ ਬੱਚਿਆਂ ਦੀ ਦਿੱਖ ਹੈ ਉਹਨਾਂ ਦੇ ਸਿਰ ਦੀਆਂ ਦਸਤਾਰਾਂ ਸਾਈਡ ਤੇ ਕਿਰਪਾਨਾਂ ਤੇ ਉਹ ਬਿਲਕੁਲ 5 ਕਕਾਰ ਉਹਨਾਂ ਨੇ ਪੂਰੇ ਸਜਾਏ ਹੋਏ ਨੇ ਸੋ ਮੈਂ ਥੋੜ੍ਹੀ ਜਿਹੀ ਇੱਥੇ ਅਪਡੇਟ ਕਰਦਾ ਤੁਹਾਨੂੰ ਵੀ ਅਤੇ ਦਰਸ਼ਕਾਂ ਨੂੰ ਵੀ ਆਸਟ੍ਰੇਲੀਆ ਨੂੰ ਤਾਂ ਅਸੀਂ 5ਵੇਂ ਨੰਬਰ 'ਤੇ ਲਿਆ ਹੈ ਵੀ ਜਿਹੜੀ ਸੰਸਸ ਦੇ ਜੇ ਅੰਕੜੇ ਕੱਢੀਏ ਉਹਦਾ ਨਤੀਜਾ ਕੀ ਹੋਇਆ ਵੀ ਇਕੱਲਾ ਇਕੱਲਾ ਬੰਦਾ ਜਿਹੜਾ ਜ਼ਿੰਮੇਵਾਰ ਸੀਗਾ ਚਾਹੇ ਉਹ ਰੇਡੀਓ ਸੀ ਅਖਬਾਰ ਸੀ ਜਾਂ ਸੋਸ਼ਲਿਸਟ ਸੀ ਉਹਨਾਂ ਨੇ ਬਹੁਤ ਮਿਹਨਤ ਕੀਤੀ ਸੰਸਸ ਨੂੰ ਦੇ ਵਿੱਚ ਅਸਲੀ ਅੰਕੜੇ ਦੇਣ ਦੀ ਅਤੇ ਅਸੀਂ ਕੋਸ਼ਿਸ਼ 'ਚ ਹਾਂ ਵੀ ਸਾਡੀਆਂ ਮਾਵਾਂ ਵੀ ਉੱਥੇ ਹਾਂ ਜਿਹੜੀ ਆਈਐਨਜੀ ਹਰੇਕ ਮਗਰ ਨਾ ਲਾਉਣੀ ਪਵੇ ਬੱਚੇ ਨੂੰ ਪੰਜਾਬੀ ਮਗਰ ਵੀ ਅਤੇ ਉਹਨਾਂ ਨੂੰ ਇੱਕ ਪਿਓਰ ਪੰਜਾਬੀ ਦਾ ਲੈਸਨ ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ ਔਰ ਦੂਸਰਾ ਹੈ ਕਿ ਤੁਹਾਨੂੰ ਮੈਂ ਤੁਹਾਡੇ ਚੈਨਲ ਦੇ ਥਰੂ ਜਿਹੜਾ ਹੈ ਮੈਂ ਦੱਸਣਾ ਚਾਹਾਂਗਾ ਪੂਰੀ ਦੁਨੀਆ ਦੀ ਸੰਗਤ ਨੂੰ ਕਿ ਵੀ ਆਰ ਆ ਮੋਰ ਦੈਨ 65 to 67% ਆਫ ਦਾ ਪਾਕਿਸਤਾਨ ਲਾਸਟ ਸੈਂਸਿਸ ਬੋਰਡ ਦੁਨੀਆ ਦੀ ਸਭ ਤੋਂ ਵੱਡੀ ਗਿਣਤੀ ਪੰਜਾਬੀਆਂ ਦੀ ਪਾਕਿਸਤਾਨ ਦੇ ਵਿੱਚ ਹੈ ਜਿਨ੍ਹਾਂ ਦੇ ਟੋਟਲ 48 ਲਹਿਜੇ ਨੇ 48 ਡਾਇਲੈਕਟ ਨੇ ਜਿਨ੍ਹਾਂ ਨੂੰ 38 ਦੇ ਵੈਸੇ ਮੰਨਿਆ ਜਾਂਦਾ ਹੈ ਕਿ ਜਿਹੜੀਆਂ ਥਲੋਚੀ ਤੋਂ ਲੈ ਕੇ ਅਤੇ ਕਹਿ ਲਓ ਤੁਸੀਂ ਨੂਰਪੁਰੀ ਚੰਗਵੀ ਅਤੇ ਮਾਝੀ ਦੁਆਬੀ ਅਤੇ ਮੈਂ ਕਹਿੰਦਾ ਵਾਂ ਕਿ ਇੰਨੇ ਕੁ ਲਹਿਜੇ ਨੇ ਕਿ ਮੈਂ ਗਿਣਨ ਸ਼ੁਰੂ ਕਰ ਦਾਂਗਾ ਅਤੇ ਉਹਦੇ ਵਾਸਤੇ ਇੱਕ ਪ੍ਰੋਗਰਾਮ ਸਪੈਸ਼ਲੀ ਮੈਂ ਕਰ ਰਿਹਾ ਵਾਂ ਬਹੁਤ ਜਲਦ ਸਾਹਮਣੇ ਲੈ ਕੇ ਆਵਾਂਗਾ ਔਰ ਕੋਸ਼ਿਸ਼ ਕਰਾਂਗਾ ਕਿ ਇੱਕ ਇੱਕ ਲਹਿਜੇ ਦੇ ਬੰਦੇ ਦੇ ਨਾਲ ਤੁਹਾਨੂੰ ਗੱਲ ਵੀ ਕਰਾਵਾਂ ਕਿ ਜਿਹੜਾ ਬੰਦਾ ਪੰਜਾਬੀ ਉਹ ਸ਼ਾਇਦ ਤੁਸੀਂ ਪੰਜਾਬੀ ਉਹ ਕਦੀ ਸੁਣੀ ਵੀ ਨਾ ਹੋਵੇ ਪੰਜਾਬੀ ਦੇ ਵਿੱਚ ਉਹ ਵੀ ਲਹਿਜੇ ਹੈਗੇ ਨੇ ਪਾਕਿਸਤਾਨ ਦੇ ਵਿੱਚ 36 ਡਿਸਟ੍ਰਿਕਟਸ ਸਾਡੇ 36 ਜ਼ਿਲ੍ਹੇ ਨੇ ਔਰ 36 ਜ਼ਿਲ੍ਹਿਆਂ ਦੇ ਵਿੱਚ 38 ਡਾਇਲੈਕਟ ਬੋਲੇ ਜਾਂਦੇ ਨੇ ਜਿਹੜੇ ਕਿ ਮੰਨੇ ਪਰਮੰਨੇ ਨੇ ਔਰ ਸਾਡੀ ਜਿਹੜੀ ਆਬਾਦੀ ਹੈ ਪਾਕਿਸਤਾਨ ਦੀ ਉਹ 14 ਕਰੋੜ ਪੰਜਾਬੀਆਂ ਦੀ ਹੈ ਠੀਕ ਹੈ ਜੀ ਵੱਡੀ ਗਿਣਤੀ ਜਿਹੜੀ ਹੈ ਦੁਨੀਆ ਦੇ ਵਿੱਚ ਸਭ ਤੋਂ ਔਰ ਲੈਂਗੁਏਜ ਕਹਿੰਦੇ ਨੇ ਜੀ ਕੈਨੇਡਾ ਦੇ ਵਿੱਚ 2nd largest language ਹੈ ਬਟ ਇਨ ਪਾਕਿਸਤਾਨ 1st largest language ਇਜ਼ ਆ ਪੰਜਾਬੀ ਤੇ ਆਈ ਐਮ ਪੰਜਾਬੀ ਐਂਡ ਬੀਇੰਗ ਅ ਪੰਜਾਬੀ ਆਈ ਐਮ ਫੀਲਿੰਗ ਅ ਪ੍ਰਾਊਡ ਕਿ ਮੇਰੀ ਮਾਂ ਬੋਲੀ ਦੀ ਉਹ ਇਸ ਵਾਸਤੇ ਨਹੀਂ ਜ਼ਿਕਰ ਕੀਤਾ ਜਾਂਦਾ ਇੰਟਰਨੈਸ਼ਨਲ ਲੈਵਲ 'ਤੇ ਕਿ ਵੀ ਉਹ ਜਿਹੜੀ ਨੈਸ਼ਨਲ ਲੈਂਗੁਏਜ ਹੈ ਉਹ ਕਹਿੰਦੇ ਨੇ ਕਿ ਉਹਨੂੰ ਪਿੱਛੇ ਕਰ ਦਿੱਤਾ ਗਿਆ ਤੇ ਸੋ ਉਰਦੂ ਆਪਾਂ ਬੋਲਦੇ ਹਾਂ ਰਿਸਪੈਕਟ ਵੀ ਕਰਦੇ ਹਾਂ ਲੇਕਿਨ ਅਸੀਂ ਪੰਜਾਬ 'ਚ ਜੰਮੇ ਹਾਂ ਪੰਜਾਬ ਦੇ ਪੁੱਤਰ ਹਾਂ
पांच दरियावां दी धरती दे पुत्तर हाँ, सन ऑफ द सॉयल हाँ। सो असीं अपने आप नूं पंजाबी होण ते माण महसूस करदे, और दुनिया च जिथे भी होवो, जिहड़ी थां ते भी होवो, अपने पंजाबी होण ते माण करो, अपनी माँ बोली ते माण करो, अपनी धरती ते माण करो। ते इह धरती तुहानूं कल्ली नहीं छड्डेगी, लुगी नहीं छड्डेगी, उहदी जिंदा मिसाल मैं तुहाडे सामने। वाह जी वाह, बड़ी खूबसूरत शब्दों के नाल असीं इस अज दे एपीसोड दा अंत करन जा रहे हाँ, क्योंकि जी नहीं कर रहा बाबा जी एक खजाना मैं जिवें तुहानूं दस्सिया, ते पर आपां छेती इहो जिहा सुभा बनाउणे आ वी लंबे समें लई गुफ्तगुआं करिए ते सांभ लईए इन्हां चंगीआं गल्लां नूं, क्योंकि इन्हां दे अंदरों तजर्बा बोलदा है, गलत उत्ते नहीं बोलदे, इन्हां दी पिछली 10-15 साल दी इह रिसर्च ते मेहनत आ। सो बहुत बहुत मेहरबानी बाबा जी जिहड़े। मैं एक बार फिर कहांगा कि तुसीं जरूर पाकिस्तान आओ, पाकिस्तान विजिट करो। ਤੁਸੀਂ ਇੱਕ ਬੰਦੇ ਨੂੰ ਮੈਂ 22 ਦਿਨ ਦਾ ਟ੍ਰਿਪ ਕਰਵਾਇਆ ਹੈ, ਉਹਨਾਂ ਦਾ ਨਾਮ ਹੈ ਨਿਸ਼ਾਨ ਸਿੰਘ ਆਸਟ੍ਰੇਲੀਆ। ਨਿਸ਼ਾਨ ਸਿੰਘ ਆਸਟ੍ਰੇਲੀਆ ਕੈਮਰਾ ਸ਼ਾਏ ਸਨ, ਕੈਮਰੇ ਦੇ ਅੱਗੇ ਬੋਲ ਨਹੀਂ ਸੀ ਸਕਦੇ, ਉੱਦਾਂ ਵਿਚਾਰ ਕਰਦੇ ਸਨ। ਉਹਨਾਂ ਦਾ ਕੈਮਰਾ ਸ਼ਾਏ ਪਾਕਿਸਤਾਨ 'ਚ ਖਤਮ ਕੀਤਾ, ਔਰ ਅੱਜ ਪੂਰੀ ਦੁਨੀਆ ਨਿਸ਼ਾਨ ਸਿੰਘ ਆਸਟ੍ਰੇਲੀਆ ਨੂੰ ਉਹਨਾਂ ਨੂੰ ਦੇਖ ਰਹੀ ਹੈ, ਔਰ ਉਹਨਾਂ ਦੇ ਵਿਚਾਰ ਦੇ ਬਾਰੇ 'ਚ ਮੈਂ ਕਹਾਂ ਮੇਰਾ ਮੂੰਹ ਛੋਟਾ ਸ਼ਬਦ ਵੱਡੇ। ਅਤੇ ਉਹਨਾਂ ਦੀ ਤੁਸੀਂ ਅਗਰ ਉਹਨਾਂ ਦੇ ਪ੍ਰੋਗਰਾਮ ਦੇਖੋ, ਉਹਨਾਂ ਦੇ ਚੈਨਲ ਦੇਖੋ, ਤਾਂ ਤੁਸੀਂ ਦੇਖੋ ਇਸ ਵੇਲੇ ਧੰਨ ਧੰਨ ਹੋਈ ਪਈ ਹੈ। ਅਤੇ ਸੋ ਜਾਗ ਲਾਤਾ ਤੁਸੀਂ, ਮੈਂ ਤੁਹਾਨੂੰ ਵੀ ਚਾਹਾਂਗਾ ਕਿ ਤੁਸੀਂ ਵੀ ਪਾਕਿਸਤਾਨ ਆ ਕੇ ਤੁਸੀਂ ਵੀ ਆਪਣੇ ਆਪ ਨੂੰ ਜਾਗ ਲਵਾਓ, ਔਰ ਤੁਸੀਂ ਜਿੰਨੇ ਕਹਿੰਦੇ ਕਿ ਜਿੰਨੇ ਲਾਹੌਰ ਨਹੀਂ ਵੇਖਿਆ, ਉਹ ਜੰਮਿਆਂ ਨੇ ਤੁਸੀਂ ਲਾਹੌਰ ਵੀ ਵੇਖ ਲਓ, ਅਤੇ ਦੁਬਾਰਾ ਤੋਂ ਮੁੜ ਤੋਂ ਮੈਂ ਤਾਂ ਜੰਮ ਪਿਆ ਹੁਣ, ਸਾਰਿਆਂ ਨੂੰ ਆਪਾਂ ਬੇਨਤੀ ਕਰਦੇ ਹਾਂ ਜੰਮੋ ਜੀ ਸਾਰੇ ਜੀ ਬਿਲਕੁਲ ਜੀ। ਅਸੀਂ ਇੱਕ ਹੋਰ ਚੀਜ਼ ਹੈ ਤੁਹਾਨੂੰ ਥੋੜ੍ਹਾ ਜਿਹਾ ਦੱਸਦੇ ਚੱਲੀਏ ਕਿ ਆਪਾਂ ਟ੍ਰਿਪ ਐਡਵਾਈਜ਼ਿੰਗ ਵੀ ਕਰਦੇ ਹਾਂ, ਤਮਾਮ ਕੋਈ ਵੀ ਕਿਸੇ ਚੀਜ਼ ਦੀ ਵੀ ਕਿਸੇ ਨੇ ਵੀ ਟ੍ਰਿਪ ਐਡਵਾਈਜ਼ਰ ਦੀ ਲੋੜ ਹੋਵੇ, ਤੁਸੀਂ ਜਿਸ ਵੇਲੇ ਪਾਕਿਸਤਾਨ ਆਓ ਤੇ ਸਿਰਫ ਤੁਸੀਂ ਆਪਣਾ ਉੱਥੋਂ ਪਾਸਪੋਰਟ ਲੈ ਕੇ, ਟਿਕਟ ਲੈ ਕੇ ਪਾਕਿਸਤਾਨ ਪਹੁੰਚੋ। ਅਗਲੇ ਪ੍ਰਬੰਧ ਜਿਹੜੇ ਨੇ ਉਹ ਇੱਕ ਮਖਸੂਸ ਜਿਹਾ ਬਜਟ ਹੈ ਉਹਦੇ ਵਿੱਚ ਹੁੰਦੇ ਨੇ, ਔਰ ਤੁਸੀਂ ਦੱਸੋ ਅਸੀਂ ਤੁਹਾਡਾ ਪੂਰਾ ਟ੍ਰਿਪ ਪਲੈਨ 5 ਡੇਜ਼ ਤੋਂ ਲੈ ਕੇ 10 ਡੇਜ਼ ਤੱਕ, 15 ਡੇਜ਼ ਤੱਕ ਤੁਸੀਂ ਆਪਣਾ ਟ੍ਰਿਪ ਪਲੈਨ ਕਰ ਸਕਦੇ ਹੋ, ਔਰ ਖਾਲਸਾ ਰਾਜ ਕਿੱਥੇ ਕਿੱਥੇ ਤੱਕ ਸੀ, ਖਾਲਸਾ ਰਾਜ ਦੀਆਂ ਪੈੜਾਂ ਕਿੱਥੇ ਕਿੱਥੇ ਪਈਆਂ ਹੋਈਆਂ ਨੇ, ਰਾਜ ਔਰ ਰਾਜ ਨਾਲ ਜੁੜੀਆਂ ਹੋਈਆਂ ਚੀਜ਼ਾਂ, ਔਰ ਖਾਲਸਾ ਪੰਥ ਦਾ ਪੰਥਿਕ ਜਿਹੜਾ ਸਾਰਾ ਕੁਛ ਇੱਥੇ ਪਿਆ ਹੋਇਆ ਉਹਦੇ ਮੁਤਲਕ ਆਪਾਂ ਤੁਹਾਨੂੰ ਪੂਰੀ ਡਿਟੇਲ ਦੇਵਾਂਗੇ। ਔਰ ਤੁਹਾਨੂੰ ਜੋ ਤੁਸੀਂ ਸਿਰਫ ਲਿਟਰੇਚਰ 'ਚ ਪੜ੍ਹਦੇ ਹੋ, ਆਪਣੀਆਂ ਲਾਈਵ ਅੱਖਾਂ ਨਾਲ ਦੇਖੋ ਕਿ ਪਾਕਿਸਤਾਨ ਦੇ ਵਿੱਚ ਅੱਜ ਵੀ 80% ਮੌਜੂਦ ਹੈ। ਮੌਜੂਦ ਹੈ ਜੀ। ਸੋ ਬਹੁਤ ਬਹੁਤ ਮਿਹਰਬਾਨੀ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।